الرحيم مالك يوم الدين إياك نعبد وإياك نستعين اهدنا الصراط المستقيم صراط الذين أنعمت عليهم غير المغضوب عليهم ولا الضالين بسم الله الرحمن الرحيم باواز بلند تر صلوات نعرہ تکبیر نعرہ رسالت نعرہ حیدری باواز بلند تر صلوات اجازت ہے اجازت میں عقیدے دی نماز شروع کروں ٹائم ہوں تھوڑے سامنے دل چاہتا ہے تھوڑے جہاں ٹائم میں رج کے ذکر مصائب تو سنا آؤ باللہ من الشیطان اللعین الرجیم بسم اللہ الرحمن الرحیم تو میرا امام مومن تے منافق دی پہچان الحمدو للہ رب العالمین والعاقبت للمتقین والجنت للمؤمنین والنار للكافرين والمنافقين بے شمار السلام و السلام على ملکان نبیان و آدم بین الماء و تین صلوات تھوڑا سمجھ کے نہیں سلوات کم از کم سلوات اللہ تک پہنچے ایسی بلند سید سکلائن الشمس المشرقائن والمغربائن جد الحسن والحسین ابوالقاسم محمد سلوات اتنا کافی پڑھدا پیاں خیام دے اولے پیو اصغر دا میلے سی چاہندا ہوئے جہاں دل ہوئے مکان تے ایک ہندو دا لکھو ہویا بندے انہیں سترہ تیرے سہن دلی سرائیت کر گئی آگا پڑھن دی لوڑی کونی خیام دے اولے پیو اصغر دا پردا پیا خیام دے اولے پیو اصغر دا گھر بیٹھے کبار تیارے وال پوتر معصوم نے سمن دیدا بیٹھا نال ہنجون دے تواڈی حیاتی وال پوتر معصوم نے سمن دیدا بیٹھا نال ہنجون دے میں کو نہیں پتا ہی نہیں سنی کتنے شیعہ کتنے آئے بیٹھے جنہاں دی چھوٹی اولاد ہے میں دیکھ سکاں کیڑا مسلمان صاحب اولاد زبان رکھ دے تے ہائے نہیں کر سکدا سیدہ دا کیویں رات سٹا مادے ہاتھ سڑ دے تے رات
ਬੈਠੇ ਲੰਗਾਰਿਆ ਤੁਹਾਡੇ ਮੂੰਹ ਤੇ ਪਵੇ ਜਲ ਵੈਸੇ ਨੇ ਕਿਉਂ ਜੋ ਨਾਜ ਕਹਿਨੇ ਜੀ ਮੈਂ ਨੌਕਰਾਂ ਜੀ ਮੈਂ ਨੌਕਰਾਂ ਬਸ ਬਸ ਇਤਨਾ ਹੀ ਪੜ੍ਹਨਾ ਤਲੇ ਮੋਟੇ ਪਵੇ ਜਲ ਵੈਸੇ ਕਿਉਂ ਜੋ ਨਾਜ਼ਕ ਬਸ ਇੱਥੇ ਹੀ ਬਹੁਤ ਗੱਲਾਂ ਤੇ ਤੂੰ ਵਹਿਣ ਮੇਰੇ ਬਾਅਦ ਹੀ ਮੇਰੇ ਵੱਡੇ ਵਿਰਾਹ ਪੜ੍ਹਨੇ ਮੇਰੇ ਵਾਸਤੇ ਮੇਰੇ ਪਿਓ ਦੀ ਜਾ ਹੈ ਨਫਾਸਤ ਚ ਅਕਬਰ ਅਸਗਰ ਮੈਂ ਤਾਂ ਤੁਹਾਡੀ ਅੱਖਾਂ ਤੋਂ ਡੇਡਾ ਖਣਾ ਜੀ ਬਿਸਮਿਲ੍ਲਾ ਇੰਤਜ਼ਾਰ ਮੈਂ ਨਹੀਂ ਕਰਾਇਆ ਤਾਖੀਰ ਤੁਸੀਂ ਨਹੀਂ ਕੀਤੀ ਮੈਂ ਆਖ ਨਫਾਸਤ ਚ ਇਸ਼ਾਰੇ ਹੀ ਸਮਝਣਾ ਅਕਬਰ ਅਸਗਰ ਤੁਹਾਡੀਆਂ ਵਸਦੀਆਂ ਅੱਖਾਂ ਦੀ ਕਸਮ ਹੈ ਬਰਦਾਸ਼ਤ ਚ ਅਸਗਰ ਅਕਬਰ ਹੈ ਮੈਂ ਤਾਂ ਸਮਝਿਆ ਥੱਕੇ ਬੈਠੇ ਹੁਸੈਨ ਸਵੇਰ ਦੀ ਮਹਿਲੇ ਸ਼ੁਰੂ ਥਈ ਹੈ ਲੇਕਿਨ ਹੁਸੈਨ ਦੇ ਆਜ਼ਾਦ ਆਤਮੀ ਨਹੀਂ ਥੱਕਦੇ ਪਏ ਜੀ ਬਿਸਮਿਲ੍ਲਾ ਮੈਂ ਨੌਕਰ ਬਈ ਮਾਮਾ ਹੁਸੈਨ ਗੱਲ ਮੈਂ ਬਹੁ ਵਾਰੀ ਕਰ ਖੜਾ ਅਤੇ ਤੁਰ ਪਵਾਂ ਸੁੱਚੇ ਸਿੰਘ ਜ਼ਿੰਮੇਵਾਰ ਦਾ ਆਕਰ ਦਾ ਪੁੱਤਰ ਜ਼ਿੰਮੇਵਾਰੀ ਦਾ ਮੁਜ਼ਾਹਰੇ ਨਿਸ ਕੀਤਾ ਨਫੀਸ ਅਕਬਰ ਢੇਰ ਬਰਦਾਸ਼ਤ ਅਸਗਰ ਚ ਢੇਰ ਮੈਂ ਅੱਜ ਦੀ ਮਹਿਲੇ ਸੀ ਫਰਕ ਦੱਸਣਾ ਅਕਬਰ ਅਤੇ ਅਸਗਰ ਚ ਇੱਕੋ ਫਰਕ ਹੈ ਅਕਬਰ ਡਾਵੀਂ ਦੀ ਸੁਬਾ ਕੋ ਪਹਿਲੇ ਪਹਾੜ ਚ ਹੁਸੈਨ ਕੋਲ ਪਾਣੀ ਮੰਗੇ ਬਾਬਾ ਮੈਂ ਕੁੱਤਰੇ ਖਾ ਗਈ ਏ ਬਾਬਾ ਮੈਂ ਬਹੁ ਤੱਸਾਂ ਹੁਸੈਨ ਆਪਣੇ ਨਾਨੇ ਦੀ ਸ਼ਕਲਾਂ ਵਾਲੇ ਬਚੜੇ ਕੋ ਆਪਣੀ ਜ਼ਬਾਨ ਚੁਸਵਈ ਅਕਬਰ ਆਦੇ ਬਾਬਾ ਤੁਹਾਡੀ ਜ਼ਬਾਨ ਤਾਂ ਮੇਰੀ ਜ਼ਬਾਨ ਕੋਲ ਹੀ ਢੇਰ ਖੁਸ਼ਕੇ ਮੁਲਤਾਨ ਵਾਲੇ ਉਹ ਧਿਆਨ ਨਾ ਹੋਵੇ ਨਾ ਤਾਂ ਹਰਮੇ ਹੁਸੈਨ 'ਚ ਖੜ ਕੇ ਹੰਝ ਨਹੀਂ ਆਉਂਦੀ ਧਿਆਨ ਮਹਿਲੇ ਸਾਲੇ ਮਸਾਹਿਬ ਵਾਲੇ ਪਾਸੇ ਹੋਵੇ ਬੰਦਾ ਕਹਿ ਟਾਈਮ ਕਹਿ ਜਹਾ 'ਤੇ ਬਹਿ ਕੇ ਰੋ ਗਿੰਦੇ ਇਹੋ ਜੁਮਲਾ ਮੇਰੇ ਵੱਡੇ ਵਿਰਾ ਅੱਜ ਗਯੂਰ ਸਾਬਿਰ ਜ਼ਿਆਰਾਤ 'ਤੇ ਕਰਬਲਾ ਦੇ ਮਕਾਮ ਜ਼ਾਕਰੀਨ ਵੀ ਮੌਜੂਦ ਹਨ ਉਲਮਾ ਵੀ ਬੈਠੇ ਹਨ ਜਈਆ ਦਾਲੇ ਮਦੀਨ ਤੁਹਾਡੇ ਸਾਰੇ ਦੀਆਂ ਆਜ਼ਾਦਾਰ ਮੋਮਿਨ ਹੀ ਬੈਠੇ ਹਨ ਉਹਨਾਂ ਇਹ ਜੁਮਲਾ ਪੜ੍ਹੇ ਅਤੇ ਮਹਿਲੇ 'ਚ ਤਮਾਮ ਹੋ ਗਈ ਜਿਹੜਾ ਅਕਬਰ ਆਖੇ ਨਾ ਮੈਡੀ ਜ਼ਬਾਨ ਤੁਹਾਡੀ ਜ਼ਬਾਨ ਮੈਡੀ ਜ਼ਬਾਨ ਕੋਲ ਹੀ ਢੇਰ ਖੁਸ਼ਕੇ ਹੁਸੈਨ ਦਾ ਮੂੰਹ ਫਿਰ ਕੇ ਜੰਨਤ ਉਲ ਬਕੀਆ ਦੋ ਕੇਰ ਹਮ ਆਤਮੀ ਹੈ ਜਿਹੜਾ ਜ਼ਬਾਨ ਰੱਖਦਾ ਹੈ ਨਕਰੇ ਸੀ ਦੇਖ ਕੇ ਆਦੇ ਅੰਮਾ ਹਰ ਕੋਈ ਮੈਂ ਕੁਆਦ ਹੈ ਮੈਂ ਤਸਾਂ ਤੂੰ ਦੱਸ ਮੈਂ ਕਹਿ ਕੁ ਦੱਸਾਂ ਮੌਲਾ ਤੁਹਾਡਾ ਮਾਤਮ ਕਬੂਲ ਕਰੇ ਬਈ ਅਲਹਮਦੁਲਿਲਾ ਤੁਸੀਂ ਹੱਕ ਹੀ ਅਦਾ ਕਰ ਛੋੜੇ ਬਈ ਜੀ ਮੈਂ ਨੌਕਰ ਹਾਂ ਜੀ ਮੈਨੂੰ ਅੰਮਾ ਹਰ ਕੋਈ ਮੈਂ ਕੁਆਦ ਹੈ ਮੈਂ ਤਸਾਂ ਤੂੰ ਦੱਸ ਮੈਂ ਕਹਿ ਕੁ ਦੱਸਾਂ ਦੱਸੀ ਕਹਿਣਾ ਇਹੋ ਫਰਕ ਹੈ ਇਹੋ ਫਰਕ ਹੈ ਮੈਂ ਲਫ਼ਜ਼ ਹੀ ਛੋੜ ਦਿੱਤੇ ਨੇ ਅਕਬਰ ਪਹਿਲੇ ਪਹਾੜ 'ਚ ਪਿਓ ਕੋਲ ਪਾਣੀ ਮੰਗੇ ਇਹਨਾਂ ਪਰਦਾਦਾਰ ਮਾਵਾਂ ਭੈਣਾਂ ਦੇ ਵਹਿਣ ਗਵਾਹੀ ਦੇ ਸਨ ਅਸਗਰ ਡਾਵੀਂ ਦੀ ਰੁਪਾਰ ਕੋਈ ਮਾਂ ਕੋਲ ਪਾਣੀ ਬਸ ਇੱਥਾਂ ਹੀ ਇੱਕ ਗੱਲ ਮੌਜ ਆਤੀ ਅਤੇ ਉਸ ਤੋਂ ਬਾਅਦ ਤੁਹਾਡੇ ਪਾਕਿਸਤਾਨ 'ਚ ਗਏ ਹਨ ਜ਼ਵਾਰ ਹੱਥ ਖੁੱਲ੍ਹੇ ਰੱਖਿਆ ਗੱਲ ਆ ਗਈ ਹੈ ਮਾਤਮ ਅਲੀ ਉਹਨਾਂ ਨਾਲ ਹਨ ਪਰਦਾਦਾਰ ਬੀਬੀਆਂ ਜੰਗ ਦਾ ਕਾਫਲਾ ਹੀ ਜਿਹੜਾ ਬੀਬੀਆਂ ਟੁਰਨ ਲੱਗੀਆਂ ਜੰਗ 'ਚ ਰਹਿਣ ਵਾਲੀਆਂ ਬੀਬੀਆਂ ਆਖਾ ਕਿਸਮਤ ਨਾਲ ਪਈਆਂ ਵਹਿੰਦੀਆਂ ਉਹ ਕਰਬਲਾ ਇਹ ਹਨ ਹੁਸੈਨ ਦੇ ਸਗੀਰ ਪੁੱਤਰ ਦੇ ਮੰਨਤ ਦੇ ਚੋਲੇ ਛਾਲੇ ਇਹ ਲਫ਼ਜ਼ ਹੀ ਤੁਹਾਡੇ ਸੈਨੇ ਦਿਲ 'ਚ ਲਹਿ ਜਿਹੜਾ ਪਹੁੰਚਾਏ ਕਰਬਲਾ ਕਹਿ ਕੋਲ 'ਚ ਪੁੱਛਾਏ ਪਿਓ ਦੇ ਸੱਜੇ ਪਾਸੋਂ ਹੈ ਤਾਂ ਸੱਜੇ ਪਾਸੋਂ ਰੱਖਾਏ ਖੱਬੇ ਪਾਸੋਂ ਹੈ ਤਾਂ ਖੱਬੇ ਪਾਸੋਂ ਰੱਖਾਏ ਤੁਰ ਪਈਆਂ ਪਹੁੰਚ ਗਈਆਂ ਕਰਬਲਾ ਮੌਲਾ ਨਗਰੀ ਵੰਝ ਲਿਖਾ ਵੀ ਕਸ਼ਮੀਰ ਦੇ ਰਹਿਣ ਵਾਲੇ ਕਾਲਮੇ ਦੀ ਨਹੀਂ ਆਗਾ ਕਸ਼ਮੀਰੀ ਸੜੇਂਦੇ ਹਨ ਉਹਦਾ ਮੁੰਡਾ ਲਾ ਕੇ ਆਖੋ ਨੇ ਆਗਾ ਕਸ਼ਮੀਰੀ ਅਸਾਂ ਪਾਕਿਸਤਾਨ 'ਚ ਹੋਈਆਂ ਹੈ ਇਹ ਗੰਢੜੀ ਡਿੱਠੀ ਆਈ ਇਹ ਖਾਲੀ ਨਹੀਂ ਇਹਦੇ ਛਿੰਨ ਅਸਗਰ ਦੇ ਝੋਲੇ ਜਿਹਨਾਂ ਦੀ ਛੋਟੀ ਔਲਾਦ ਹੈ ਤੁਸੀਂ ਮੁਬਾਰ ਆਦਮੀ ਹੈ ਸਾਕੁਡਾ ਸੱਜੇ ਪਾਸੋਂ ਇਹਨੂੰ 'ਚ ਰੱਖਦੀਆਂ ਖੱਬੇ ਪਾਸੋਂ ਇਹਨੂੰ 'ਚ ਰੱਖਦੀਆਂ ਪੱਥਰ ਦਿਲ ਦਾ ਮੈਂ ਜ਼ਾ ਮੈਨਾ ਤੁਸਾਂ ਮੈਂ ਫਕੀਰ ਸੈਦ ਦੀ ਜ਼ਬਾਨੀ ਸੁਣ ਕੇ ਹੈ ਕੀਤੀ ਏ ਆਲਮ ਦੀਨ ਮੂੰਹ ਤੇ ਮਾਤਮ ਕੀਤਾ ਤੇ ਔਰਤਾਂ ਦੀ ਅੱਖੀ ਚੱਕ ਪਾ ਕੇ ਨਰੂ ਆਓ ਆਲਮ ਆਉਣ ਦੇ ਨਾਤੇ ਇਤਨਾ ਜਾਣਦਾ ਇੱਕ ਦਫ਼ਾ ਪਿਓ ਇਕੱਠੇ ਸਮਾਇਆ ਹਾ
ਹੁਣ ਮੇਰੇ ਇਲਮ ਵਿੱਚ ਨਹੀਂ ਸੱਜੇ ਪਾਸੋਂ ਹੈ ਜਾਂ ਖੱਬੇ ਪਾਸੋਂ ਹੈ, ਛੋੜ ਦਿੱਤੀ ਨੇ ਹੁਸੈਨ ਦੀ ਕਬਰ, ਮੈਂ ਲਫ਼ਜ਼ ਛੋੜ ਦਿੱਤੇ ਨੇ। ਰਾਤ ਕੋ ਆ ਕੇ ਹੋਟਲ ਹੀ ਸਮ ਪਈਆਂ, ਆ ਗਾ ਕਸ਼ਮੀਰੀ ਆਪਣੀ ਖਾਬਗਾਹ ਵਿੱਚ ਆ ਕੇ ਸੁੱਤਾ, ਹੱਥ ਤੇ ਫੁੱਸ ਆਵਾਜ਼ ਕੋ ਆਦਨ ਜਿਹੜੀ ਬੰਦਾ ਮੁਲਤਾਨ ਵਾਲੇ ਉਹ ਸੁਣ ਸੰਗੇ ਦੇਖ ਨਾ ਸੰਗੇ, ਰਾਤ ਕੋ ਹੱਥ ਜੀ ਆਵਾਜ਼ ਇਹਦੇ ਕੰਨਾਂ ਨਾਲ ਆ ਗਾ ਕਸ਼ਮੀਰੀ ਜਾਗ, ਮੈਂ ਹੁਸੈਨ ਆ ਗਈਆਂ। ਅਦੇ ਮੌਲਾ ਜ਼ਿਆਰਤ ਤੱਕ ਕਰੋ ਸੈਯਦ ਦੇ ਬਾਅਦ ਵਿੱਚ ਕਰੇ ਸਾਂ, ਅਦੇ ਮੌਲਾ ਮੇਰਾ ਕੋਈ ਜੁਰਮ ਸੈਯਦ ਦੇ ਇਹਨਾਂ ਦਾ ਇਹੋ ਜੁਰਮ ਹੈ ਜੋ ਮੇਰੇ ਪੁੱਤਰ ਦੇ ਚੋਲੇ ਸੀ ਕਿ ਨਹੀਂ ਹੈ। ਪੁੱਛਾ ਤਾਂ ਇਹੋ ਕੁਝ, ਹੱਥ ਖੁੱਲ੍ਹੇ ਰੱਖਿਆ ਹੈ, ਪੁੱਛਾ ਤਾਂ ਇਹੋ ਕੁਝ ਨੇ ਸੱਜੇ ਪਾਸੋਂ ਜਾਂ ਖੱਬੇ ਪਾਸੋਂ ਹੈ। ਅਦੇ ਮੌਲਾ ਤੁਸਾਂ ਮੈਂ ਨੌਕਰ ਦੀ ਸਲਾਹ ਕਰੋ ਸੈਯਦ ਦੇ ਬਾਅਦ ਵਿੱਚ ਕਰੇ ਸਾਂ, ਮੈਂ ਕੋਈ ਇੱਕ ਗੱਲ ਦਾ ਜਵਾਬ ਦੇ, ਤੇਰੀ ਔਲਾਦ ਕੋਈ ਨਹੀਂ। ਅਦੇ ਮੌਲਾ ਹੇ ਸੈਯਦ ਦੇ ਛੋਟੀ, ਅਦੇ ਹਈ ਸੈਯਦ ਦੇ ਇਨਸਾਫ਼ ਨਾਲ ਦੱਸ, ਤੁਹਾਡਾ ਛੋਟਾ ਪੁੱਤਰ ਜੋ ਜ਼ਖਮੀ ਹੋਵੇ ਸੱਜੂ ਰੱਖਸੇ ਜਾਂ ਖੱਬੂ ਰੱਖਸੇ। ਅਦੇ ਮੌਲਾ ਫਿਤਰਤ ਦਾ ਤਕਾਜ਼ਾ ਹੈ, ਔਲਾਦ ਵੱਡੀ ਜਾਂ ਛੋਟੀ, ਜ਼ਖਮੀ ਹੋਵੇ, ਮਾਂ ਹੋਵੇ ਜਾਂ ਪਿਓ ਹੋਵੇ, ਉਹ ਕੋ ਹਾਂ ਤੇ ਸਮੇਂ ਨੈਨ ਸੈਯਦ ਦੇ ਸਵੇਰੇ ਜ਼ਵਾਰਾਂ ਕੋ ਗੋਲ ਕੇ ਡੱਸੇ, ਮੇਰੇ ਅਸਗਰ ਦੀ ਕਬਰ ਹੀ ਮੇਰੇ ਹਾਂ ਤੇ। ਅੱਲਾਹ ਅਕਬਰ, ਅੱਲਾਹ ਅਕਬਰ, ਮੈਂ ਰਾਜ਼ੀ ਹਾਂ, ਮੇਰਾ ਅੱਲਾਹ ਤੁਹਾਡੇ ਤੇ ਰਾਜ਼ੀ ਹੋਵੇ, ਬਸ ਖਤਮ। ਛੇ ਮਾਹ ਦਾ ਕਹਿ ਮਾਂ ਦਾ ਪੁੱਤਰ ਹੋਵੇ ਨਾ, ਤੇ ਉਹਦਾ ਛੋਟਾ ਭੈਣ ਜਾਂ ਬਿਰਾ ਆਖੇ ਅੰਮਾ ਮੈਂ ਕੁਛ ਚਾਵਣ ਦੇ, ਮਾਂ ਨਹੀਂ ਚਾਵਣ ਦਿੰਦੀ, ਕਿਉਂ ਇਤਬਾਰ ਨਹੀਂ ਕਰੇਂਦੀ, ਮਤਾਂ ਸੰਭਾਲ ਨਾ ਸੰਗੇ, ਮੇਰਾ ਬਛੜਾ ਢਹਿ ਪਵੇ, ਮੇਰਾ ਅੱਲਾ ਤੇ ਕੋਈ ਮਹਿਲਸ ਦਾ ਵਾਸਤਾ, ਮੈਂ ਸਮੈਤ ਇਹਨੇ ਰੋਣ ਵਾਲਿਆਂ ਦੀ ਜ਼ਿੰਦਗੀ ਦੇ ਪਕਾਇਆ, ਜਿਤਨੇ ਸਹਾ ਉਤਨੇ ਸਲਾਮ ਅਸਗਰ ਤੇਰੀ ਮਾਂ ਦੀ ਕਬਰ ਤੇ। ਮਾਵਾਂ ਪੁੱਤਰ ਚਾਵਣ ਵਾਸਤੇ ਨਹੀਂ ਲੈਂਦੀਆਂ, ਤੈਂ ਛੀਆਂ ਮਹੀਨਾ ਦਾ ਲਾਲ ਕੁਸਣ ਵਾਸਤੇ ਚੜ ਦਿੱਤੇ। ਆਲੀਏ ਗਿਨਵਾਂ ਹੁਸੈਨੀ ਵਿੱਚ ਜਿਵੇਂ ਕਾਰੀ ਕੁਰਾਨ ਕੁਚੈਂਦੇ ਅੱਗੋਂ ਵੱਲ ਆਈਏ, ਆਦੀਏ ਮੌਲਾ ਜੇ ਨਾਰਾਜ਼ ਨੱਥੀ ਵੇ, ਅੱਜ ਮੇਰੇ ਬਚੜੇ ਕੋ ਪਿਓ ਬਣ ਕੇ ਨੱਚਾ, ਆਜੂ ਜਿਵੇਂ ਮਾਵਾਂ ਚੈਨੀਏ, ਤੁਹਾਡਾ ਪੱਥਰ ਦਾ ਦਿਲ ਨਹੀਂ ਲੋਏ ਦੀ ਅੱਗ ਨਹੀਂ, ਹੁਸੈਨ ਵੇਚਾ ਜਿਵੇਂ ਮਾਵਾਂ ਚੈਨੀਏ ਨਾ, ਹੁਣ ਮਾਤਮ ਕਰਨੀ ਤਾਂ ਮੇਰੇ ਡੇਕ ਅੱਲਾ ਮਰਿਆ ਗੱਲ ਖੈਰੀ ਲਿਖਦੇ ਨੂੰ ਹੁਸੈਨ ਦੀ ਆਖੀ ਜਗ ਪਾ ਕੇ ਗੱਲ ਕਢਾਉਣ ਨਸ ਕੀਤੀ ਆ, ਜ਼ਿੰਦਗੀ ਚ ਪਹਿਲੀ ਦਵਾਈ ਇਤਨਾ ਕਰੀ ਬਾਈਏ, ਖੱਬੇ ਸ਼ਾਨੇ ਤੇ ਹੱਥ ਰੱਖਿਆ ਸਾ ਸੱਜੇ ਹੱਥ ਨਾਲ, ਆਬਾਦ ਲੜ ਸਰ ਦੇ ਉੱਤੋਂ ਬੁਲਾ ਗਿਆ ਦੀਏ ਛਾ ਬਣਾਈ ਵਣੇ ਓ ਨਾਲ ਲਈ ਵਣੇ, ਗਰਮੀ ਨਜ਼ਾਰ ਮੇਰਾ ਬਚੜਾ ਕਮਜ਼ੋਰ, ਸਦਕੇ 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 ਅੱਜ ਅੱਛਾ ਬਣਾਈ ਵਣੇ, ਮੇਰਾ ਨਾਜ਼ਕ ਫੁੱਲੇ। ਮੈਂ ਪਹਿਲੇ ਆਖਿਆ ਤੜੀ ਵਾਲਿਆ ਸੀ ਜਿਹੜਾ ਤਲੇ ਮਖਦੂਮਾ ਸੈਣ ਦਾ ਰੁਮਾਲ ਸੀ, ਮੈਂ ਡੂ ਵੈਣ ਕਰਨੇ ਨੂੰ ਹੁਸੈਨ ਦੇ ਅਸਗਰ ਦੀ ਮਾਂ, ਮੈਂ ਛਾਂ ਨਾ ਬਣਾਵਾਂ, ਆਸਮਾਨ ਦਾ ਟੁਕੜਾ ਛਾਇਆ ਕਰੇ ਸੀ ਹੁਸੈਨ ਦਾ ਜੋ ਪੁੱਤਰੇ, ਜਬਰਾਈਲ ਪਰਣ ਦਾ ਪਿੱਛਾਵਾਂ ਕਰੇ ਸੀ, ਪੁੱਛਣ ਵਾਲੀ ਗੱਲ ਮੈਂ ਪਿਊਆਂ ਮੈਂ ਉਵੇਂ ਚਾਵਾਂ ਜਿਵੇਂ ਪਿਊ ਚੈਨੇ ਨੇ, ਸੈਯਦਾ ਦਈਂ ਕਿਉਂ ਚਵਈਆ, ਆਦੀਏ ਬਈ ਕੋਈ ਵਜ੍ਹਾ ਨਹੀਂ ਇੱਕ ਵਜ੍ਹਾ, ਤੁਹਾਡਾ ਮੂੰਹ ਆਉਣੇ ਮੈਦਾਨ ਵਾਲੇ ਪਾਸੇ ਆ, ਕੰਡੋਣੀਏ ਖਿਆਮ ਵਾਲੇ ਪਾਸੇ ਆ, ਮੈਂ ਜਾਣੀਆ ਮੈਦਾਨ ਵੇਲਾ ਨਹੀਂ ਮੈਡੋ ਡਹਿਦਾ ਵਜੇ, ਓ ਮੈਂ ਬਚੜੇ ਤੋਂ ਡਹਿਦੀ ਵਜੇ, ਅੱਲਾ ਜਾਣੇ ਮੈਂ ਬਚੜੇ ਦੀ ਮੁਲਾਕਾਤ ਨਹੀਂ ਆਉਂਦਾ ਹਾਥੀ ਨੇ ਦੇ, ਛੜਾ ਮਾਂ ਡਿੱਠਾ ਹੈ, ਛੜਾ ਮਾਂ ਡਿੱਠਾ ਨਾ ਬਾਬਾ, ਕਰਬਲਾ ਦੇ ਮੈਦਾਨ ਚ ਹੁਸੈਨ ਸਾਬਰਾਂ ਦਾ ਸੁਲਤਾਨ ਹੈ, ਅਕਬਰ ਦੀ ਪਰਚੀ ਛਕੀ ਹੈ ਪਰ ਲੱਗਦੀ ਡਿੱਠੀ ਨੇ, ਜਿਹੜਾ ਜ਼ਬਾਨ ਰੱਖਦੇ ਉਹ ਹੀ ਹਾਈ ਨਾ ਕਰੇ, ਕਾਸਿਮ ਦੇ ਟੁਕੜੇ ਚਾਏ ਨੇ ਪਰ ਥੀਂ ਦੇ ਨਿਸ ਡਿੱਠੇ, ਅਬਾਸ ਦੇ ਬਾਜ਼ੂ ਹਾਣ ਨਾ ਲੈ ਨੇ ਪਰ ਕਟੀਂ ਦੇ ਨਹੀਂ ਡਿੱਠੇ, ਆ ਪੈ ਸਹੀ ਦਸਗਰੇ ਜਿਹਦਾ ਤੀਰ ਹੁਸੈਨ ਆਉਂਦਾ ਹੀ ਡਿੱਠਾ,
तीर लगता ही दिखा है, मैं तो गाली कर छोड़ी है, तीर लगे हुसैन के हाथों से तड़पाया, हुसैन झुक के दिखा है, असगर छोटे छोटे हाथ बन गया दे, बाबा मैं माफी मंगना, हुसैन आदे कैरी गलती माफी आ, आदे अम्मा का तीर ते कुल लगे बाबे को जख्म ना आवे, आदे बाबा रुकेंदा दरिया तीर वड़ा है, ओ मेरा गल छोटा जिन्हों के हाथ सीने नहीं है तुरी मोहब्बत कुड़े के आखिरी वैन इसे शहजादे दी जिंद बाबा हवे दी गुरबत खड़ा पड़ जा इंदी मां दी गुरबत दही कोख वैन सुनवैन भाई मामा छैन तू गिन के आखिरी मातमी तक हर मातमी आजादार को मातम दी दावत देवन लगा इकती शायर चुप करके लगी आई चादर लुटवाई है चुप करके लगी आई है बाजार दे हजूम में पहला पत्थर असगर दी मां को लगा चुप करके लगी आई है अब्बास दे लाम दी कसम है दादा हलाफ दे शायर आए पे की गली आई है मेडिसिन टूर दे महमल तू छण पई है बचड़े दी शाम दे तले आई है बचड़े दी सांग ला के दिए हुण मांग पानी मैडा चन बचड़ा मैडा पे का शहर रोज आगे तड़ मैदा